मैं बाहर बना चील तो इंज मारी जी तेन बिजली लग गई हो तेरी जबान ते आग रखा मेरा बिरा लगा हुंदा पार्वती ने लेके अच्छा हाँ चाक ते अपना खड़ोता ही अच्छा ये तो बड़ी खुशी दी गल है बिल्लो क्यों शी शी करदा पिया मैं तेरे सिर च विट कर दिती है ओए होए आ बोरा किदे दम्मी नाली काते चढ़ के जातियां मारन लग गया है ओ बेगम जी इस गोले नु खलोता रहन दे अपना की लैंदा पिया आपा जेड़ा काम करना ना आपा ओ करिए काम तो होया पिया देख दे बंदोबस्त कर ला देख दे बंदोबस्त हो गया मैं नाई नु फोन कर छड्या होर हो भी 15 मिनट तक आ जांदा है वाह वाह सारा गोश्त सटा लेनी चंगी बिरयानी पकावनी है 20 किलो गोश्त बिरयानी बोतरे आ मां दा साल दा खत्म तने दिवाऊं है हाँ खत्म ही दिवाऊंगा टाइम नाल भांडे चाह के आ जाए और सूट टबरो तुहाडी गंदी आदत याद दे कि नहीं वेख लो ते भांडे चाह के पहुंच जांदे नाल समानी नु लाया अपना खुदा दा नाई आज दी दिहाड़ी इस डूमणे दी मक्खी नु ना छेड़ चंगा रह जसी ए चटे होया बोरी ये बड़ा ते इत्थे खलोता क्यों पर ला जाए मगरू लवे वे खुदा दा नाई ला जा साडे मत्थे ना लाग करनी गाब खावण वाली बता का आ साडी कद दे मैं इस कद दे उत्ते ऐ करके बस हां जे अगर तुम्हारे च हिम्मत है तो मैनू कद तू ला के विखाओ मेरे लड़ो मेरे सिर इट मारो मेनू रंग दो मेरा पिंडा जरूर करदा पिया है तू जो कुछ मर्जी सानू आख आज दी दिहाड़ी असी तैनू कुछ जी नहीं याद है ते जेड़ा तेरा पिंडा जरूर करदा पिया ना अल्लाह दे हुक्म नाल दम्मी तेरी सारी जरूरत खत्म हो जास ओ बेगम दम्मी कहां वेखी तू आख ते दी हुणे मैं जरूर खत्म करा भूतना तू टेक के खड़ोया जान ते शरारता करदा पिया है जांदा ते मैं भी यो काड़कड़ी छिया तुसी इत्थे आओ ते लड़ाई पवे ते तुहाडा जेड़ा खुशी दा माहौल है ना ए जरा पुठा सीधा हो जावे पर तुहाडे जेन बड़े सियाने ने तुसी अगा आंदे नहीं पाए ने भोकदा रहो खा तू लगा जट नाई नु साध लिया मैं साध लिया अपना अंदर वाड़ गई है मली मच्छी दे मुंह वाली है आ खंजीर आके कत्ते दम्मी नाल किदा चाड़ के बा गया इदे चल आ ते चा पी लो ओए अम्मा आज मेरे वास्ते चाह इत्थे कत्ते आवनी चाहिदी है मैं इत्थे कत्ते बह के चाह पीवांगा जेने के तू कत्ते चढ़िया बैठा ना कुछ शरारत तैयार कीती बैठा था ठा लाया ओए अम्मा हाली शरारत तैयार कोई नहीं होई हाली तो मैं सिर्फ आग बाली है मुड़ उत्ते बोनी लगेगी मुड़ शरारत तैयार होए आज तू कोई पंगा लवी तो ज्यादा तेनू टम्बे छुड़ने तो मेरे हाथ खड़ा नहीं मैं कोई नहीं तेन छुड़ा बनाई माई है किवें चढ़िया बैठा कत्ते अल्लाह जाने किवें चढ़ के बैठो है नमूना काले कां दे पासे थल्ले ले आई थे की करदा बैठा है गए मैं बोकी जानी आ किसे दी कत्ता ने चढ़ के नाई बविंदो आंदा तू क्यों टम्बे जल्लू लितर क्यों खाऊं मैं मुल्का कोलो सारे पेट एक एक बारी बिजत कर चुकी है गए होने इस राम दे मुंह ना लाग पे दम्मी नाल सारा दिन खराब निकल सी अपना अनिया दो नो सास शुरू हो गई है ने ਆ ਲੋਕਾਂ ਦੇ ਘਰਾਂ ਦੇ ਵਿੱਚ ਨੌ ਸੱਸਾਂ ਆਪਸ ਵਿੱਚ ਲੜਦੀਆਂ ਫਿਲਮਾਂ ਵਿੱਚ ਡਰਾਮਿਆਂ ਵਿੱਚ ਨੌ ਸੱਸਾਂ ਆਪਸ ਵਿੱਚ ਲੜਦੀਆਂ ਚੰਗੀਆਂ ਨੌ ਸੱਸਾਂ ਹੀ ਨੇ ਤੁਸੀਂ ਆਪਸ ਵਿੱਚ ਲੜਨ ਦੇ ਬਜਾਏ ਮੇਰੇ ਨਾਲ ਲੜਦੀ ਆ ਜੇ ਹੁਣ ਤੇਰੀ ਕੀ ਸਲਾਹ ਵੀ ਮੈਂ ਬਤਰੀ ਦੇ ਮੱਖੀ ਪਾ ਜਾਵਾਂ ਚਾਚੀ ਇਹਨੂੰ ਪਰ ਬੋਖਣ ਤੇ ਤੇ ਨਜ਼ੀਰੀ ਕਹ ਲੈਣਾ ਦੇਖ ਪੱਕੀ ਆ ਗਈ ਵੱਡੀ ਬਰਿਆਨੀ ਵੱਡੀਆਂ ਵੱਡੀਆਂ ਬੋਟੀਆਂ ਆ ਗਈਆਂ ਤੂੰ ਉੱਧੇ ਚਲ ਗਏ ਹਾਂ ਹਾਂ ਜਾਨੀ ਹੈ ਰਮਜ਼ੀ ਆ ਜਾ ਉੱਧੇ ਬਰਿਆਨੀ ਪੱਕੀ ਪਿਓ ਖਾਵਈਏ ਓਏ ਉਹ ਬਹੁਤ ਜਿਆ ਬਰਿਆਨੀ ਪੱਕੀ ਪੀ ਜਾ ਕੇ ਖਾ ਲਈਏ ਮੌਤ ਪਵੀ ਤੈਨੂੰ ਕੱਟੇ ਤਾਂ ਗੋਸ਼ਤ ਹੈਗਾ ਮੈਂ ਦੀ ਅੱਖੀ ਨਾਲ ਵੇਖ ਕੇ ਠਾ ਲਾਇਆ ਉਹ ਮੇਰੇ ਸੰਗ ਚ ਪਾਣੀ ਨਹੀਂ ਲੱਗਦਾ ਪਿਆ ਤੁਸੀਂ ਬਰਿਆਨੀਆਂ ਦੇ ਨਾਲ ਇਦੀਆਂ ਪਿਆ ਨੇ ਇੱਥੇ ਜਿਹੜਾ ਮਾਲ ਤਿਆਰ ਹੁੰਦਾ ਪਿਆ ਮੈਂ ਜ਼ਰਾ ਉੱਧੇ ਅੱਖ ਰੱਖ ਕੇ ਬੈਠਾ ਚਾਚੀ ਨੂੰ ਬੋਕਣ ਦੇ ਆਪਾਂ ਚੱਲ ਕੇ ਦੇਖ ਤਾਂ ਬੇੜਾ ਕਰੀਏ ਤੈਂ ਕੁੱਤੇ ਬੋਕਦਾ ਕੋਕਦਾ ਰਹਾ ਮੈਂ ਤਾਂ ਜਾਂਦੀ ਪਈ ਮਤ ਜਾ ਖਾਉਂਗਾ ਚਾਵਲ ਬਰਿਆਨੀ ਆ ਘਰ ਦਾ ਖਿਆਲ ਰੱਖੀ ਪਿਆ ਤੁਸੀਂ ਜਾਓ ਜਿੱਦੇ ਮਰਜ਼ੀ ਦਫਾ ਹੋ ਜਾਓ ਅੱਜ ਮੈਂ ਇਧਰਲੇ ਘਰ ਦਾ ਨਹੀਂ ਇਧਰਲੇ ਘਰ ਦਾ ਖਿਆਲ ਰੱਖਾਂ बिरयानी दी ला दे एक कट्टे दी ला दे जेड़े मेहमान खावेन ना एक राखन पे वाकया खाना बने होया अच्छा अगे मैं तुहाडियां देगा खराब पकाइंदा होना जेड़ी तू मैनूं तसल्ली देवण लग पिया इन्हां दी देगा ना पकावी ओए
ਉਹ ਤੂੰ ਇੰਟਰਨੈਸ਼ਨਲ ਨਾਈ ਹੈ, ਤੈਨੂੰ ਤੇਰੇ ਮਕਾਮ ਦਾ ਪਤਾ ਹੀ ਨਹੀਂ, ਇਹਨਾਂ ਚਗਲਾਂ ਦੇ ਵਾਸ ਪਾਉਂਦਾ ਪਿਆ। ਉਹ ਬਾਈ ਤੂੰ ਆਪਣੇ ਕੰਮ ਨਾਲ ਕੰਮ ਰੱਖ, ਮੇਰਾ ਤੇ ਰੋਜ਼ੀ ਦਾ ਮਸਲਾ, ਮੈਂ ਹਰ ਬੂਹੇ ਤੇ ਜਾ ਕੇ ਦੇਗ ਪਕਾਣੀ ਹੁੰਦੀ ਹੈ। ਹੱਡ ਪੈ ਗਈ ਹੈ? ਨਹੀਂ ਹਾਲੇ ਨਹੀਂ, ਜਦੋਂ ਤੱਕ ਮੈਂ ਤੁਹਾਡਾ ਕੋਈ ਖਾਡਾ ਲਸਣ ਨਾ ਕੀਤਾ, ਮੈਨੂੰ ਸਕੂਨ ਕੋਈ ਨਹੀਂ ਆਉਣਾ। ਬਿੱਲੋ ਮੈਂ ਵੇਖ ਕੀ ਖਲਾ, ਇੰਜ ਨਹੀਂ ਹਟਦਾ, ਅੰਦਰੋਂ ਕੋਈ ਸ਼ਾਇ ਮੈਨੂੰ ਚਾਕ ਦੇ ਤੇ ਸਿਰੇ ਮੈਂ ਠੋਕਾਂ। ਨਾ ਬੂਤਾ ਖੁਦਾ ਦੇ ਨਹੀਂ, ਤੂੰ ਟਾਲ ਜਾ, ਜਿਹੜਾ ਚੱਲ ਆਏ ਮੇਰੇ ਨਾਲ ਕੀਤੀ ਖਲੋਤਾ, ਮੈਂ ਵੀ ਤਾਂ ਬਰਦਾਸ਼ਤ ਕਰਕੇ ਖਲੋਤੀ ਆ ਨਾ। ਉਹ ਹੌਲੀ ਹੌਲੀ ਤੇ ਆਪਣੇ ਬਾਂਡਿਆਂ 'ਚ ਵੜਿਆ ਆਉਂਦਾ। ਮੈਂ ਬਾਂਡਿਆਂ 'ਚ ਵੜਦਾ ਨਹੀਂ ਆਉਂਦਾ, ਮੈਂ ਬਾਂਡਿਆਂ ਦੇ ਵਿੱਚ ਵੜ ਚੁੱਕਿਆ, ਤੇ ਮੈਨੂੰ ਕਿਸੇ ਹਿਸਾਬ ਨਾਲ ਤੁਸੀਂ ਬਾਂਡਿਆਂ ਦੇ ਵਿੱਚੋਂ ਕੱਢੋ, ਉਹ ਮੇਰਾ ਸਿਰ ਪਾੜੋ, ਮੈਂ ਆਖਦਾ ਪਿਆ। ਬਿੱਲੋ ਆ, ਹੋਰ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ ਪਿਆ, ਮੈਂ ਇਹਦੀ ਲੱਤਾਂ 'ਚ ਫਾਤ ਕੇ ਮੈਂ ਪਰਤੀ ਲਵਾਉਂਗਾ। ਅੱਜ ਦੀ ਦਿਹਾੜੀ ਇਹਨੂੰ ਬਾਂਡੇ ਲੱਕ ਲੈਣ ਦੇ, ਅਸੀਂ ਇਹਨੂੰ ਕੁਝ ਨਹੀਂ ਆ ਦਿਆ ਹੈ। ਹਾਂ ਮਾਰ ਜੀ, ਮੇਰਾ ਬਿਰਾ ਸ਼ੌਕੀ ਆ ਗਿਆ। ਹੈ ਸ਼ੌਕੀ ਤੇ ਕਾਰ ਤੇ ਚੜੇ ਆਵਾਂਦਾ ਹੈ? ਅਸਲ ਮਾਮਲੇ ਦੀ ਸਮਝ ਨਹੀਂ ਆਉਂਦੀ ਭਾਈ। ਤਸਵੀਰਾਂ ਸ਼ੌਕੀ ਕੋਈ ਰਨ ਲਈ ਆਉਂਦਾ, ਉਹਦਾ ਬੜਾ ਇਸਤਕਬਾਲ ਕਰ ਰਹੇ ਗੋਸ਼ਤ ਲਾ ਲਵੀ, ਇੱਕ ਦੇਖ ਦੇ ਚਾਵਲ ਲਾ ਲਵੀ, ਤੇ ਬਾਕੀ ਜਿਹੜਾ ਸਮਾਨ ਖੁੱਟੇ ਉਹ ਮਿੰਦਾ ਛੱਡੀ ਤੈਨੂੰ ਹੋਰ ਪੈਸੇ ਦੇ ਸਾਂ। ਆ ਦੇਗੜੇ ਨਾਈ ਆ, ਗੋਸ਼ਤ ਮੁੱਲ ਲਵਣ ਦੀ ਲੋੜ ਕੋਈ ਨੀ, ਆ ਉੱਥੇ ਖੋਤਾ ਮੋਇਆ ਪਿਆ ਹੁੰਦਾ, ਗੋਸ਼ਤ ਲਾ ਲਾ, ਇਹਨਾਂ ਨੂੰ ਬਿਰਿਆਨੀ ਬਣਾ ਕੇ ਖਵਾ। ਆ ਕਾਲੀ ਹਰੀੜ ਕਿਵੇਂ ਕੱਦ ਤੇ ਚੜੀ ਬੈਠੀ ਹੈ? ਇਹਦੀ ਤੂੰ ਗੱਲ ਹੀ ਨਾ ਕਰੇ ਤੇ ਸਾਨੂੰ ਦੰਮੀ ਨਾਲ ਦਾ ਕਾਵਣ ਲੱਗਾ। ਪਾਰਵਤੀ ਤੂੰ ਅੰਦਰ ਚੱਲ। ਹਾਂ ਲੈ ਜਾ ਬਿੱਲੋ ਨਾਲ, ਫਾੜ ਦੇ ਤਾਂ ਮੰਜੀ ਤੇ ਬਵਾ। ਲੋਕਾਂ ਨੂੰ ਸ਼ੌਰ ਹੀ ਕੋਈ ਨਹੀਂ ਭਾਈ, ਘਰ ਸਾਡਾ, ਤੂੰ ਸਾਡੀ ਕੱਦ ਤੇ ਚੜ ਤੇ ਬੈਠਾ, ਤੈਨੂੰ ਆਇਆ ਨਹੀਂ ਹੁੰਦਾ? ਤੁਸੀਂ ਉਹ ਤਾਂ ਮੈਂ ਆਖਦਾ ਪਿਆ ਮੈਨੂੰ ਸ਼ੌਰ ਦਿਵਾਓ, ਇਹ ਤਾਂ ਉਸ ਚਾਲੋ ਮੇਰਾ ਸਿਰ ਰੰਗੋ, ਮੈਨੂੰ ਸ਼ੌਰ ਆਵੇ, ਤੁਹਾਨੂੰ ਸ਼ੌਰ ਨਹੀਂ ਆਉਂਦਾ ਪਿਆ। ਸਮਾਨ ਲਾਇਆ ਤੂੰ ਇੱਥੇ ਖਲੋ ਰਿਹਾ। ਅੱਛਾ ਲਾਇਆ ਹੁਣ ਮੈਂ। ਸ਼ੌਕੀ ਬਰਾਦਰ ਨੂੰ ਅੰਦਰ ਪਰਵਤੀ ਸੱਦੀ ਪਈ। ਔਰ ਵਾਜਾ ਇਹ ਜਿਲਮਾ ਖਾਵਣ ਵਾਲੀ ਸਪਣੀ ਜਿਹੜੀ ਇਹਨਾਂ ਨੂੰ ਸਾਰਿਆਂ ਨੂੰ ਵਲੇਟ ਕੇ ਅੰਦਰ ਲਈ ਜਾਂਦੀ, ਕੋਈ ਰੋਲਾ ਹੈ? ਓ ਸਪਣੀਆ ਮੈਨੂੰ ਦੱਸ ਤਾਂ ਸਹੀ ਕੀ ਰੋਲਾ ਹੈ? ਤੂੰ ਵਾਜੀ ਥਾਈ ਬਣਿਆ ਰੋ, ਮਿੱਟੀ ਚੱਟਣ ਵਾਲੇ ਬਿਟਟਾ ਰਾਈ ਥੂ ਬਾ ਕੇ ਲੁਸਤਾ ਰਸੇ। ਓ ਲੈ ਜਾ ਮਗਰੂ ਲੈ ਜਾ, ਜਿਵੇਂ ਸਾਡਾ ਹੌਲੀ ਹੌਲੀ ਮੀਟਰ ਸ਼ਾਟ ਹੁੰਦਾ ਪਿਆ ਨਾ, ਅਸੀਂ ਤੇਰੀ ਲੱਤ ਬਾਂ ਬੰਨ ਛੱਡਣੀ। ਓਈ ਓਈ ਤਾਂ ਮੈਂ ਚਾਹੁੰਦਾ ਪਿਆ ਸਵੇਰ ਦਾ ਮੇਰੀ ਲੱਤ ਬੰਨੋ, ਓ ਥੋੜੀ ਬਹੁਤੀ ਗੈਰਤ ਕਰ ਲਓ। ਇਹ ਤੇਰਾ ਚਾਹ ਖੁਦ ਮੈਂ ਪੂਰਾ ਕਰੇ ਸਾ, ਸਿਰਫ ਇੱਕ ਦੋ ਦੇ ਠਹਿਰ ਜਾ, ਅੱਜ ਮੈਂ ਤੇਰੇ ਨਾਲ ਨਹੀਂ ਲੜ ਸਕਦਾ ਕਿਉਂਕਿ ਸਾਡਾ ਖੁਸ਼ੀ ਦਾ ਦਿਨ। ਓਏ ਹੱਥ ਬੰਨ ਕੇ ਸਾਡੇ ਕੋਲ ਜਾਨ ਛੁਡਾਉਣੀ ਹੈ, ਟਲ ਜਾ ਟਲ ਜਾ, ਮੈਂ ਤੈਨੂੰ ਆਦੀ ਪਈ ਆ। ਓਏ ਹੋਏ ਇਹੋ ਤਾਂ ਮੈਂ ਕੁੱਤਾ ਸਵੇਰ ਦਾ ਭੌਕੀ ਜਾਣਾ, ਤੁਹਾਨੂੰ ਖੁਸ਼ੀਆਂ ਚੜੀਆਂ ਕਈ ਆਵਾਂਦੀਆਂ, ਰੋਲਾ ਵਿੱਚ ਕੀ ਹੈ? ਤੂੰ ਕੋ ਮੇਰਾ ਬਣਵਾਈਆ ਨਹੀਂ ਹੋ ਲੱਗਦਾ, ਜਿਹੜਾ ਤੈਨੂੰ ਦੱਸਣਾ ਜ਼ਰੂਰੀ ਹੈ, ਜਿਹੜੀ ਵੀ ਗੱਲ ਨਾ ਤੈਨੂੰ ਸ਼ਾਮੀ ਪਤਾ ਲੱਗ ਜਾਸੀ। ਪੂਤਨਾ ਐਵੇਂ ਕਿਉਂ ਸਿਰ ਖਪਾਈ ਜਾਣਾ, ਟੁਰ ਤਾਂ ਅੰਦਰ ਚੱਲੀਏ। ਗੱਲ ਦੀ ਕੁਛ ਸਮਝ ਨਹੀਂ ਆਉਂਦੀ ਪਈ, ਚੱਲ ਰਮਜੀ ਸਿਆਣਿਆ ਬਾਹਰੋਂ ਕਿਦੋਂ ਮੁਸ਼ਕ ਲੈ, ਪਤਾ ਲੱਗੇ ਕਿ ਅਸਲ ਗੱਲ ਕੀ ਹੈ। ਨਾ ਦੇ ਘਰੇ ਨਾ ਨਹੀਂ ਰੱਬ ਨੇ ਬਣਾਈ ਜੋੜੀ ਇੱਕ ਨਾ ਤੇ ਇੱਕ ਘੋੜੀ, ਡੱਡੂ ਖਾਣੇ ਸੱਪ ਆ, ਉਹ ਖੱਚਰ ਖੋਤੇ ਦੇ ਮੂੰਹ ਵਾਲਿਆ, ਆ ਜਿਲਮਾ ਖਾਣ ਵਾਲੀ ਸਪਣੀ, ਅੱਜ ਦੇ ਬਾਹਰ ਨਿਕਲੋ, ਅੱਜ ਦੇ ਮੇਰੇ ਸੀਨੇ ਦੇ ਵਿੱਚ ਵੱਜੋ, ਸੀਨੇ ਦੇ ਵਿੱਚ। ਤੂੰ ਜੋ ਮਰਜ਼ੀ ਆਈ ਬਾਗ ਤੇਰੇ ਬਣਾਵੇਂ, ਅਸਾਂ ਨਹੀਂ ਚੜਦੇ ਆ।
चुप करके निकल गई करसा खा के आ गई करसा ए गल तू सही आखदी पियांगा ठोर हां तू बुआ बुआ बंगना है दर दर दा पानी पीना है घाट घाट दा पानी पीना है टोए टोए तू पानी पीना है मैं की कुत्ता मैं तो तेन कुत्ता नहीं आख्या बाकी तू समझ गया यह कला का गल मेरा आखण का मकसद है तेन पूरे इलाके का मुशक हों तेन समझ होंगी इनफॉर्मेशन होंगी है मैनू ये दस कि भूतना तो शौकी इन्होंने घर आज क्या खुशी का माहौल है कि हिसाब कई देगा पकड़िया पे तेन कोई नहीं पता जरा शौकी है ना इंडिया के पार्वती लैके आए तो उन्हें खुशी करते पे ने इंडिया लैके आया लड़की पार्वती ना है मुलाकात करा मैनू भी पता लगे बार्डर पार लोग जेड़े हैं ओ किवें बोल देन किवें हस देन गल्लां करदे किवें चल मेरे नाल मैं तेरी मुलाकात करा देनी आ मैनू तो उन्हें घरे कोई नहीं वड़न देना मैं उन्होंने ना कुत्ते खानी करके आया खलोता कोई गल नहीं कुत्ते खानी तू की थी ने मैं तेन आपे वड़ा देसा शाम तक तू सबर कर शामी तेरा मैं निकाह कर छड़ना बड़ी मेहरबानी हो सी जे कर छड़े तां शौकी भरा हां मैं इन पार्लर ते ले जानी आ ओ द्रोही ऐ राम दे ओथे आवें तेरे कोल पुछन भई ए कौन है ते विखारा ना बनाई था इनु सुरकी चुरकी लगी होई ते सही है वे मेरा बिरा तेनु खैर खुदा दिए आ हुणे जट ते अपने घर च एडा आकाश ठोणा ते लोकी चाखा कर सन के पार्वती की हो जी है कोई नहीं चाखा कर दे तू इथे ही लगी बात नी बिल्लावा तू इथे खलोते होए ने जेड़ा तुहाडा नाई नहीं है कोशिश की उतनी साडे रांद गल पाई है चल शोर करिए कि नाई का सिर खोल दे मेरे खोते दा पोतर नवे हुण मैनूं लत क्यों मारी चुप कर इत्थे बौ अदब दा ख्याल कर पार्वती जी मैं मिथन चक्रवर्ती जिस घर दे विच तू आई है ए भुखे नंगे लोग हैं मंगत किस्म दे लोग हैं अंध भगत किस्म के लोग हैं इन्हों समझ बूझ कोई नहीं चल मेरे घर ए नाल ही मेरा घर है ये चौधरिया का घर है असी इस इलाके के चौधरी हैं वे लोग खाते पीते राणी बन के उत्थे रवी ये तो तेरे ते इत्थे टिकट ला दे सिर मुझे तो ये बता रहे थे कि हम बहुत खाते पीते लोग हैं हमारी जमीन जायदाद बहुत ज्यादा है इनके पास कुछ भी नहीं है अच्छा तुम सच कह रही हो जी ये खाली है ये ऐसे बस ना पड़े बनाते हैं अपनी इन्हें पर तो कोई जमीन ही कोई नहीं इन्होंने उठू मिट्टी पट के परातों में रखी हुई उन्दे वेच भी बठूआन बूटी गड्डी हुई है ओहो इस तरह मैं भूखे लोगों के साथ गुजारा तो नहीं कर सकती हूँ ना तो फिर लगे हुए लोगों के पास आओ ना उत्थे तेरा गुजारा ठीक होएगा आ जाओ तो ठीक हो अच्छा चलो फिर जल्दी चलते हैं आजा चलो ऐ थुका दे टप सीधी मेरे घर चल मैं आपको बता तो रही हूँ मैं इंडिया से आई हूँ
ਹਣੀ ਕਈ ਬਲਾ ਤੇ ਆਈ ਇੰਡੀਆ ਚੂ ਜੀ ਬਲਾ ਹੁੰਦਾ ਐ ਤਾਂ ਇਹਨੂੰ ਨਹੀਂ ਪਤਾ ਉਡਲ ਖਟੋਲਣ ਸਦੀਦਾ ਹੈ ਓਏ ਹੋਏ ਆਪਣੇ ਘਰੇ ਛੋਰ ਆ ਗਈ ਹੈ ਮੈਨੂੰ ਪਤਾ ਮੈਂ ਇਹਨੂੰ ਲਿਆਂਦਾ ਆ ਜਾ ਪਾਰਵਤੀ ਇਸ ਕੋ ਆਪਣਾ ਹੀ ਘਰ ਸਮਝੋ ਜੀ ਠੀਕ ਹੈ ਕਿਵੇਂ ਆਪਣਾ ਘਰ ਸਮਝੋ ਇਹਨੂੰ ਕਿਵੇਂ ਲੈ ਕੇ ਆਂਦਾ ਹੈ ਇੱਥੇ ਓਏ ਬੇਵਕੂਫ ਦੀ ਬੱਚੀ ਆ ਇਹ ਇੰਡੀਆ ਦੇ ਵਿੱਚੋਂ ਆਈ ਹੈ ਵਿਚਾਰੀ ਉਹਨੂੰ ਫੇਸਬੁੱਕ ਤੇ ਫਰੈਂਡ ਬਣਾਇਆ ਹੋਇਆ ਸੂ ਤੇ ਉਹਨੂੰ ਲਾਰਾ ਲਾਇਆ ਸੂ ਮੈਂ ਬੜਾ ਅਮੀਰ ਤਰੀਨ ਆਦਮੀ ਆ ਤੇ ਪਿੰਡ ਦਾ ਚੌਧਰੀ ਆ ਇਹ ਵਿਚਾਰੀ ਬਾਰਡਰ ਟੱਪ ਕੇ ਇੱਥੇ ਉਹਦੀ ਖਾਤਰ ਆ ਗਈ ਅੱਗੋਂ ਇਹਦੇ ਨਾਲ ਵਿਚਾਰੀ ਨਾਲ ਧੋਖਾ ਹੋ ਗਿਆ ਉਹ ਕੜੂ ਕਹਿੰਦੇ ਕੂੜ ਮਾਰਨ ਛੌਕੀ ਹੋ ਰਹਾ ਹਾਂ ਤੇ ਮੈਂ ਇਹਨੂੰ ਹਮਦਰਦੀ ਦੇ ਨਾਲ ਇੱਥੇ ਆਪਣੇ ਘਰੇ ਲੈ ਕੇ ਆ ਗਿਆ ਮੈਂ ਖੁਦ ਉੱਥੇ ਵਿਚਾਰੀ ਭੁੱਖੀ ਨਾ ਮਰੇ ਜਿਹੜਾ ਬਾਰਡਰ ਦੇ ਟੱਪ ਕੇ ਆਇਆ ਨਾ ਉਹ ਬਾਰਡਰ ਨੂੰ ਵਾਪਸੀ ਕਰਾ ਇਸ ਗਰਦ ਵਿੱਚ ਇਹਦੇ ਵਾਸਤੇ ਜਗ੍ਹਾ ਕੋਈ ਨੂੰ ਛੌਕੀ ਕੇ ਘਰੇ ਛਾੜੇ ਪਿਆ ਤੂੰ ਤਾਂ ਆਦਾ ਮੂੰਹ ਬੰਦ ਕਰ ਲੈ ਨਾ ਤੈਨੂੰ ਸਮਝ ਆਉਂਦੀ ਨਾ ਕੋਈ ਸੌਰ ਹੁੰਦੀ ਹੈ ਓਏ ਅੰਮਾ ਇਹ ਇੱਥੇ ਆਪਣੇ ਘਰੇ ਰਾਸੀ ਇੱਥੇ ਬਰੀਆਨੀਆਂ ਪਕਸਣ ਕੁੱਕਰ ਪਕਸਣ ਕੱਟੇ ਪਕਸਣ ਬੱਕਰੇ ਪਕਸਣ ਹਾਏ ਕਿਦੋਂ ਇਹ ਬੜੀ ਅਮੀਰ ਹੈ ਉੱਥੋਂ ਦੀ ਬੜੀ ਅਮੀਰ ਲੜਕੀ ਹੈ ਜ਼ਿਮੀਦਾਰ ਹੈ ਆਪਾਂ ਬਾਰਡਰ ਟੱਪ ਕੇ ਉੱਥੇ ਗਿਆ ਕੀਤੇ ਕਰਸਾਂ ਉੱਥੇ ਜ਼ਮੀਨਾਂ ਆਪ ਦੀਆਂ ਗੱਡੀਆਂ ਕੀਤੀਆਂ ਕਰਸਾਂ ਵਿੱਚ ਸਬਜ਼ੀਆਂ ਗੱਡੀਆਂ ਕਰਸਾਂ ਮੋੜ ਮੈਂ ਨਹੀਂ ਇੰਡੀਆ ਬਾਰਡਰ ਨੈਟ ਪੈਂਦੀ ਬਾਜਿਆ ਨਹੀਂ ਮੇਰੀ ਦੀ ਚਲੇ ਮਾਰ ਅਸੀਂ ਤੈਨੂੰ ਬਵਾਵਾਂ ਸਦਕੇ ਜਾਵਾਂ ਬੜੀ ਗੇਮ ਖੇਲੀਏ ਤੂੰ ਹਾਂ ਹਾਂ ਇਸ ਖੋਤੇ ਦੇ ਪੁੱਤਰ ਦੀ ਆਈ ਮੈਂ ਟੱਕ ਵੇਖ ਕੇ ਬਣਾਂਦਾ ਤੂੰ ਮੈਨੂੰ ਰੋਕੀ ਨਾ ਪਾਈ ਮੈਂ ਕੀ ਰੋਕਣਾ ਉਹ ਸਾਦਤ ਕਰਤ ਲਈ ਇਹ ਟੱਕੋ ਦੀ ਹੋਰ ਕਈ ਬਣੀ ਸੀ ਇਹ ਕਰੀਏ ਗਾ ਉਹਨਾਂ ਦੇ ਘਰ ਤੇ ਚਲੋ ਚਲੋ ਹਾਂ ਹਾਂ ਉਹ ਗੰਦਾ ਟੱਬਰ ਇੱਥੇ ਆ ਜਾਵੇ ਨਾ ਇਹਨੂੰ ਲਵਣ ਇਹ ਛੋਰ ਨੂੰ ਨਾ ਦੇ ਨਾਲ ਨਾ ਟੋਰ ਦੇਵੇਂ ਮੈਂ ਕਮਲੀ ਆ ਪਹਿਲਾਂ ਗਲੇਨੀ ਆ ਗੰਦਾ ਟੱਬਰ ਆਉਣਾ ਕੀ ਹੈ ਆ ਗਿਆ ਹੈ ਨਾਲੇ ਬੈਰ ਪਾਰਵਤੀ ਤੂੰ ਇੱਥੇ ਕੀ ਲੈਣ ਆਈ ਬੈਠੀ ਹੈ ਮੈਂ ਨਹੀਂ ਆਪਕੇ ਸਾਥ ਨਹੀਂ ਜਾਣਾ ਭੁੱਖੇ ਲੋਗ ਹੋ ਰੋ ਫਰਾਡ ਵੀ ਕਰਤੇ ਹੋ ਆ ਕਲਾਲ ਦੀ ਲੱਗੀ ਹੈ ਹਾਂ ਹਾਏ ਹਾਏ ਨੀ ਪਾਰਵਤੀ ਹੈ ਤੂੰ ਕਿਆ ਬਕਵਾਸ ਕਰਦੀ ਮੈਂ ਨੇ ਆਪਕੋ ਕਹਿ ਦਿਆ ਨਾ ਮੈਂ ਨੇ ਆਪਕੇ ਸਾਥ ਨਹੀਂ ਜਾਣਾ ਤੂੰ ਨਹੀਂ ਜਾ ਤੂੰ ਉਸ ਕੰਧੇ ਤੇ ਮਗਰ ਲੱਗੀ ਖੜੀ ਹੈ ਹਾਂ ਉਹ ਸੱਚ ਕਹਿ ਰਹਾ ਮੈਨੂੰ ਉਨਕੀ ਬਾਤ ਮੰਨਨੀ ਉਹ ਤੂੰ ਮੈਨੂੰ ਆਖਨੀ ਆ ਵੀ ਤੇਰੇ ਤੋਂ ਇਲਾਵਾ ਮੈਨੂੰ ਹੋਰ ਹੈ ਕੋਈ ਨਹੀਂ ਮੈਂ ਤੇਰੇ ਨਾਲ ਸੱਚਾ ਪਿਆਰ ਕਰਨੀ ਆ ਅੱਜ ਤੂੰ ਆ ਕਾਲੀ ਹਰੀੜ ਦੇ ਅੱਖੇ ਲੱਗੀ ਖੜੀ ਹੈ ਤੂੰ ਤਾਂ ਮੇਰੇ ਸਾਥ ਬਾਤ ਹੀ ਮਤ ਕਰੋ ਨਹੀਂ ਜਾਣੀ ਹੈ ਮੋੜ ਨਹੀਂ ਮੈਂ ਆਪਕੇ ਸਾਥ ਕਦੀ ਵੀ ਨਹੀਂ ਜਾਉਂਗੀ ਉਹ ਪਤਾ ਨਹੀਂ ਤੈਨੂੰ ਹੋ ਕੀ ਗਿਆ ਹੈ ਉਹ ਜਿਤਨਾ ਚਿਰ ਮੇਰਾ ਫੋਨ ਨਹੀਂ ਜਾਂਦਾ ਤੂੰ ਨਾਸ਼ਤਾ ਨਹੀਂ ਕਰਨੀ ਹੈ ਅੱਜ ਅੱਖੀ ਫੇਰ ਲਈਆਂ ਨਹੀਂ ਛੋੜੋ ਇਨ ਪੁਰਾਣੀ ਬਾਤੋਂ ਕੋ ਕਾਲੀ ਗੁਲਕਾਨ ਦਾ ਹੁਣ ਤਾਂ ਤੇਰੇ ਸੀਨੇ ਠੜ ਪਾਏਗੀ ਇਹ ਦੰਮੀ ਦਾ ਸਾਡੀ ਕੱਤ ਚੜ ਤੇ ਕੋਕਦਾ ਰਿਹਾ ਹੈ ਹੁਣ ਤਾਂ ਛੋਰ ਦੇ ਉੱਤੇ ਜਾਦੂ ਕਰ ਲਿਆ ਹੈ ਮੈਂ ਉਹਦੇ ਤੇ ਕੋਈ ਜਾਦੂ ਨਹੀਂ ਚਲਾਇਆ ਮੈਂ ਉਹਨੂੰ ਸ਼ੀਸ਼ਾ ਵਿਖਾਇਆ ਸ਼ੀਸ਼ਾ ਸਾਹਿਬ ਤੇਰੀ ਮਿਹਰਬਾਨੀ ਜਿਹੜੀ ਉਹਨੂੰ ਤੋਂ ਗੱਲਾਂ ਕੀਤੀਆਂ ਨਾ ਗਲਤ ਗਲਤ ਹੁਣ ਉਹ ਸਾਡੇ ਸਾਹਮਣੇ ਆਖ ਮੈਂ ਭੁੱਲ ਗਈ ਆ ਚਗਲ ਮਾਰ ਬੈਠਾ ਇਹਨਾਂ ਦੇ ਨਾਲ ਜਾ ਮੈਂ ਕੋਈ ਗਲਤ ਗੱਲਾਂ ਨਹੀਂ ਕੀਤੀਆਂ ਇਹਦੇ ਨਾਲ ਇਹਨੂੰ ਮੈਂ ਸ਼ੀਸ਼ਾ ਵਿਖਾਇਆ ਤੂੰ ਨਹੀਂ ਚਾਹਨਾ ਕਿ ਮੈਂ ਵੀ ਜਾਵਾਂ ਇੰਡੀਆ ਦੇ ਵਿੱਚ ਰੋਜ਼ਾਨਾ ਗਿਆ ਕਰਾਂ ਰੋਜ਼ਾਨਾ ਆਇਆ ਕੀਤਾ ਕਰਾਂ ਅੱਜ ਤੂੰ ਸਵੇਰ ਨਾਲ ਸਾਂਝਰੇ ਗਿਆ ਇੰਡੀਆ ਦੇ ਵਿੱਚ ਜਾ ਕੇ ਉੱਥੇ ਮੈਂ ਫਸਲਾਂ ਗੱਡੀਆਂ ਕੀਤੀਆਂ ਕਰਸਾਂ ਤੇ ਸ਼ਾਮੀ ਇੱਥੇ ਆ ਕੇ ਕੀਤਾ ਕਰਾਂ ਮੋਰੋ ਦਮਾਸੇ ਚ ਪਰਨਾ ਮੋਰ ਰਿਸ਼ਤੇਦਾਰੀ ਹੋ ਜਾ ਰਿਸ਼ਤੇਦਾਰੀ ਹੁਣ ਮੈਂ ਕਰ ਲੈਣੀ ਇੰਡੀਆ ਦੇ ਵਿੱਚ ਮੈਂ ਉੱਥੇ ਆਣਾ ਜਾਣਾ ਹੀ ਤੂੰ ਤਾਂ ਕਰ ਲੈ ਰਿਸ਼ਤੇਦਾਰੀ ਨਹੀਂ ਮਾਸੀ ਸਾਬਰਾ ਮੈਂ ਤਾਂ ਤੈਨੂੰ ਕਰਦੀ ਪਿਆ ਹੁਣ ਸਿੱਧੀ ਗੱਲ ਅਗੂ ਸਮਝੀ ਜਾਂ ਨਾ ਸਮਝੀ ਉਹ ਤੇਰਾ ਫੇਲ ਏ ਇਹ ਛੋਰੇ ਇੰਡੀਆ ਦੇ ਜਸੂਸ ਅਸੀਂ ਤਾਂ ਕਰੋ ਅਸੀਂ ਪੁਲਿਸ ਦੇ ਹਵਾਲੇ ਹੁਣ ਚੜ ਗਈ ਤੇਰੇ ਪੁੱਤਰ ਦੇਤੀ ਹੁਣ ਤੂੰ ਜਾਣ ਤੇ ਪੁਲਸਾਂ ਜਾਣੇ ਹਾਂ ਇਹ ਜਸੂਸ ਸਣੇ ਹਾਂ ਸੁਗਰੀ ਵੇਖ ਕੇ ਬਲਾ ਛੋਸ ਜਸੂਸ ਸਣੇ ਤੇ ਇਹ ਨਿਸ਼ਾਨਾ ਤੇ ਲਾਈ ਖੋਤੀ ਮਾਈ ਲੱਗਦਾ ਤਾਂ ਮੈਨੂੰ ਵੀ ਪਿਆ ਇਹਦਾ ਵਾਲਾ ਚ ਵਾਇਰਲੈਸ ਲੱਗੀ ਹੋਈ ਏ ਹਾਂ ਇਹਦਾ ਸਿਰ ਚ ਵਾਇਰਲੈਸ ਲੱਗੀ ਹੋਈ ਏ ਮਾਤਾ ਜੀ ਬਾਲੋਂ ਮੇ ਵਾਇਰਲੈਸ ਨਹੀਂ ਲੱਗੀ ਇਹ ਹੇਅਰ ਸਟਾਈਲ ਹੈ ਇਹ ਗਾਲ ਆ ਜਾ ਹੇਅਰ ਸਟਾਈਲ ਤੇ ਤੂੰ ਨਿਕਲ ਜੇ ਕੀ ਕਹਿ ਰਹੀ ਮਾਂ ਜੀ ਅਗਾ ਜਾ ਓਏ ਅੰਮਾ ਇਹ ਕਾਰ ਕੜਿਛੀ ਆਪਣੇ ਨਾਲ ਐਵੇਂ ਚਾਲ ਚਲਦੀ ਪਈ ਹੈ ਇਹ ਕਿਸੇ ਨਾ ਕਿਸੇ ਬਹਾਨੇ ਛੋਰ ਨੂੰ ਆ ਦੇ ਘਰ ਲੈ ਜਾਣਾ ਚਾਹੁੰਦੀ ਹੈ ਇਹ ਆਪ ਉਹਦੇ ਇੰਡੀਆ ਦੇ ਤਲਕ ਬਰਾਮਣਾ ਚਾਹੁੰਦੀ ਹੈ ਸਾਰੀਆਂ ਇਹਦੀਆਂ ਜ਼ਮੀਨਾਂ ਆਪ ਕੱਢਣਾ ਚਾਹੁੰਦੀ ਹੈ ਸਾਨੂੰ ਜ਼ਮੀਨਾਂ ਨਾਲ ਕੋਈ ਲਾਲਚ ਨਹੀਂ ਅਸੀਂ ਸਹੀ ਆਂਦੇ ਪਏ ਯਾ ਸੂ ਸਰੀ ਨੇ ਤੇ ਇੱਥੇ ਬੜਾ ਖਰਾਬਾ ਕਰਨਾ ਹੈ ਉਤਨਾ ਇਸ ਗੰਦੇ ਟੱਬਰ ਆਪਣੀ ਗੱਲ ਕੋਈ ਨਹੀਂ ਮੰਨਣੀ ਹੈ ਆਪਾਂ ਇੱਥੋਂ ਵਾਗ ਚੱਲੀਏ ਤੇ ਪੁਲਿਸ ਨਿਤਲਾ ਦੇਈਏ ਤੇ ਛੋਰ ਨੂੰ ਪੇਸ਼ ਕਰ ਦੇਈਏ ਔਰ ਬਾਜ ਉੱਠ ਚੱਲੋ ਫਿਰ ਮੈਂ ਸ਼ੌਕੀ ਦਰਾ ਰਮਜੀ ਵੇ ਆਪਾਂ ਇਹਦੀਆਂ ਇੰਡੀਆ ਵਾਲੀਆਂ ਜ਼ਮੀਨਾਂ ਨੂੰ ਗੜਾ ਮਾਰਨੇ ਆ ਇਹਨੂੰ ਚੇਕ ਕੇ ਇਸ ਘਰ ਵਿੱਚੋਂ ਵੇ ਕਾਕਾ ਇਹਨੂੰ ਕੱਢਣਾ ਇੰਡੀਆ ਦੀ ਪੁਲਿਸ ਸਾਹਮਣੇ ਤੇ ਚਾੜਿਆ ਉਸਨੇ ਅੰਮਾ ਚੁੱਪ ਕਰ ਉਹਨਾਂ ਨੇ ਐਵੇਂ ਝੂਠ ਮਾਰਿਆ ਸਿੱਧੀ ਸਾਦੀ ਨੇਕ ਸ਼ਰੀਫ ਲੜਕੀ ਆ ਵੇਖ ਕਿਤਨੀ ਸ਼ਕਲੋਂ ਮਸੂਮ ਲੱਗਦੀ ਪਈ ਹੈ ਮੈਂ ਇਹਦੀ ਸ਼ਾਦੀ ਆਦੇ ਵਿਰਾਹ ਨਾ ਕਰ ਸਾ ਨੌਮੀ ਆਦੇ ਯਾਰ ਨਾ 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 ਮੈਂ ਤੈਨੂੰ 1 ਮਿੰਟ ਨਹੀਂ ਰੱਖ ਦੂਗੀ ਨੀ ਛੋਰੇ ਨਿਕਲ ਮੇਰੇ ਘਰੋਂ ਮੈਂ ਇਹਨੂੰ ਘਰੋਂ ਅੰਮਾ ਕੋਈ ਨਹੀਂ ਕੱਢਣਾ ਮੈਂ ਇਹਨੂੰ ਘਰੋਂ ਲੈ ਕੇ ਇੱਥੇ ਆ ਗਿਆ ਹੁਣ ਮੇਰੀ ਇੱਜ਼ਤ ਹੈ ਮੇਰੀ ਸ਼ਾਨ ਦੇ ਖਿਲਾਫ ਹੈ ਜੇ ਘਰੋਂ ਬਾਹਰ ਕਦਮ ਰੱਖਿਆ ਤਾਂ ਮੈਂ ਸਾਬਰਾ ਤੇਰੇ ਪੁੱਤਰ ਦਾ ਆਉਂਦਾ ਬੇ ਪਿੰਡਾ ਜਲੂਲ ਇਹਨੂੰ ਪੁਲਿਸ ਦੇ ਲਿੱਤਾ ਠੁਕਸਾ ਫੇਰਨ ਦਾ ਪਿੰਡਾ ਉਸੇ ਠੀਕ ਬਿੱਲਾ ਪੁਲਿਸ ਲੈ ਕੇ ਆਵਾਂ ਨਾਲ ਹੀ ਹੈਗੀ ਹੈ ਆਪਾਂ ਇਹ ਕੰਮ ਕਰੀਏ ਆਪਾਂ ਚੱਲੀਏ ਤੇਰੇ ਮਾਮੇ ਦੇ ਘਰ ਤੇ ਫਲਕੂ ਆਵਾਂ ਨਾਲ ਤੇ ਪਿੰਡੇ ਤੇ ਲੋਗੋਰ ਬਾਨ ਕੇ ਰੱਖੀ ਅਗਾ ਟੋਰ ਮਾਈ ਤੁਸੀਂ ਜਾਓ ਇਹ ਅੱਜ ਤੋਂ ਮੇਰੀ ਪਾਰਵਤੀ ਮੇਰੀ ਕਾਰਵਤੀ ਹੈ
पार्वती इहदे कोल डरन दी लोड़ कोई नहीं, ए इंसान दा बच्चा है, बठूए दा बच्चा नहीं। सहेली सुहली है बेचारी, इथे आए मैं जट चाह तू पी लो। नरेन चाह पिला, तेरी मां किथे? ओ मामे होरां लग गई। मामे होरां लग गई? हां हां। ਸਾਹ ਸੋਗੇ ਨੂੰ ਤੂੰ ਅੱਬਾ ਆ ਗਿਆ ਤਾ ਕਾਲ ਨਾਲ ਮੈਂ ਨਾ ਤੁਸੀਂ ਸ਼ਾਦੀ ਕਰ ਲਓ ਆਪਸ ਚ ਹੱਸੋ ਹੁੱਸੋ ਤੇ ਮੁੜ ਤਾਂ ਗੱਲ ਹੈ। ਨਹੀਂ ਨਹੀਂ ਮੁਝੇ ਸੇ ਸ਼ਾਦੀ ਨਹੀਂ ਕਰਨੀ। ਨਹੀਂ ਮੇਰੀ ਵਰਜਾਈ, ਮੈਂ ਤੁਹਾਨੂੰ ਉਹਨੂੰ ਲੈ ਕੇ ਘਰੋਂ ਲਿੰਦੀ ਲਪਿੰਦੀ ਨਿਕਲੀ ਆ, ਪੁਲਸਾਂ ਆ ਜਾਸਣ ਸਾਡੇ ਘਰੇ। ਬਾਜੀ ਤੈਨੂੰ ਪਰੇਸ਼ਾਨ ਹੋਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਪੁਲਸਾਂ ਫੜਨ ਗਈਆਂ ਵੀ ਤੇ ਰਮਜ਼ੀ ਨੂੰ ਫੜਨ ਗਈਆਂ, ਸਾਨੂੰ ਉਹਨਾਂ ਨੇ ਕੀ ਕਹਿਣਾ ਹੈ। ਤਾਂ ਪਿੰਡਾ ਜਲੂਰ ਕਰਦਾ ਬੰਦਾ, ਜਦੋਂ ਉਹਨੂੰ ਪੈਣ ਗਈਆਂ ਤੇ ਸਕੂਨ ਨਾ ਬਹਿ ਜਾਸੀ। ਸਾਹਮਣੇ ਇੱਥੇ ਕੀ ਕਰਦੀ ਪਈ? उठो जल्दी ना, मेरे नाल चलो। ਇਹ ਤਾਂ ਗੁੰਡੇ ਲੱਗੇ ਪੈਣ। ਕਿਹੜੇ ਪਾਸੇ ਗਿਆ? ਅੱਲਾ ਜਾਣੇ ਕਿਹਦੇ ਗਿਆ। ਓ ਰਮਜ਼ੀ ਅੰਦਰ ਆ। ਅੰਦਰ ਕੀ ਕਰਦਾ ਬਣਾ ਹੈ? ਓ ਬੜੂ, ਇਹਨਾਂ ਦਾ ਕੀ ਅਸ਼ਾ ਨਸ਼ਾ ਰੋਇਆ ਪਿਆ ਏ? ਹੋਇਆ ਕੀ ਹੋਇਆ ਤੁਹਾਨੂੰ? ਅੱਬਾ ਉਹ ਇੰਡੀਆ ਦੀ ਲੜਕੀ ਨਹੀਂ ਆਈ, ਉਹ ਪਾਕਿਸਤਾਨੀ ਆਈ ਤੇ ਉਹ ਡਾਕੂ ਆ, ਉਹਨਾਂ ਨੇ ਸਾਨੂੰ ਕੁੱਟਿਆ ਵੀ ਬੜਾ ਤੇ ਅੰਦਰ ਡੱਕ ਗਏ ਤੇ ਜੋ ਵੀ ਮਾਲ ਮੱਥਾ ਘਰ ਦੇ ਵਿੱਚ ਆ ਉਹ ਸਾਰਾ ਲੁੱਟ ਕੇ ਲੈ ਗਏ। ਓਏ ਹਾਲ ਓਏ ਉੱਜੜ ਗਈਆਂ। मैनू उम्मीद है हुण तेरा महीना डेढ़ सकून ना निकल जास। इन्हां नूं भौकण दे अब्बा, तू काम जारी रख। काम जारी। ऐसी मजीद फनी वीडियोस देखने के लिए हमारे चैनल रचनावी टीवी को सब्सक्राइब करें।